ਅੱਜਕੱਲ੍ਹ ਸਮਾਰਟ ਜ਼ਮਾਨਾ ਤੇ ਸਮਾਰਟ ਤੇ ਡਿਜੀਟਲ ਜ਼ਮਾਨੇ ਦੀ ਦੌੜ ਵਿੱਚ ਜ਼ਰਾ ਵੀ ਅਣਗਹਿਲੀ ਵਰਤੀ ਤਾਂ ਤੁਸੀਂ ਬਹੁਤ ਵੱਡੀ ਠੱਗੀ ਦੇ ਸ਼ਿਕਾਰ ਹੋ ਸਕਦੇ ਹੋ। ਅਜਿਹਾ ਹੀ ਹੋਇਆ ਤਰਨ ਤਰਨ ਦੇ ਪਿੰਡ ਚਬਾਲ ਵਿੱਚ, ਜਿੱਥੇ ਚਰਨਜੀਤ ਸਿੰਘ ਨਾਂ ਦੇ ਵਿਅਕਤੀ ਦੇ ਖਾਤੇ ਵਿੱਚੋਂ ਕਿਸੇ ਨੇ ਧੋਖੇ ਨਾਲ 35,000 ਰੁਪਏ ਕਢਵਾ ਲਏ। ਜਾਣਕਾਰੀ ਮੁਤਾਬਿਕ ਚਰਨਜੀਤ ਨੂੰ ਇੱਕ ਫੋਨ ਕਾਲ ਆਈ ਜਿਸ ਤੇ ਇੱਕ ਵਿਅਕਤੀ ਨੇ SBI ਬੈਂਕ ਦਾ ਮੈਨੇਜਰ ਬਣ ਕੇ ਉਸ ਨਾਲ ਗੱਲ ਕੀਤੀ ਤੇ ਧੋਖੇ ਨਾਲ ਉਸ ਤੋਂ ਪਿੰਨ ਕਾਰਡ ਦਾ ਨੰਬਰ ਲੈ ਲਿਆ। ਕੁਝ ਦੇਰ ਬਾਅਦ ਉਸ ਨੂੰ ਖਾਤੇ ਵਿੱਚੋਂ 35,000 ਰੁਪਏ ਨਿਕਲਣ ਦਾ ਮੈਸੇਜ ਆਇਆ ਤੇ ਜਿਸ ਤੇ ਉਸ ਨੂੰ ਸਮਝ ਆਇਆ ਕਿ ਉਹ ਠੱਗੀ ਦਾ ਸ਼ਿਕਾਰ ਹੋ ਚੁੱਕਿਆ। ਇਸ ਉਪਰੰਤ ਚਰਨਜੀਤ ਦੀ ਸ਼ਿਕਾਇਤ ਤੇ ਬੈਂਕ ਨੇ ਉਸ ਦਾ ਖਾਤਾ ਬਲੌਕ ਕਰ ਦਿੱਤਾ। ਪੀੜਤ ਨੇ ਦੱਸਿਆ ਕਿ ਉਸ ਵੱਲੋਂ ਭਾਵੇਂ ਹੀ ਸਟੇਟ ਬੈਂਕ ਦੇ ਮੈਨੇਜਰ ਅਤੇ ਥਾਣਾ ਚਬਾਲ ਦੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ, ਪਰ ਉਸ ਦੇ ਹੱਥ ਪੱਲੇ ਕੁਝ ਵੀ ਨਹੀਂ ਪਿਆ। SPD ਤਿਲਕ ਰਾਜ ਨੇ ਆਖਿਆ ਕਿ ਉਹਨਾਂ ਕੋਲ ਕਿਸੇ ਵਿਅਕਤੀ ਵੱਲੋਂ ਠੱਗੀ ਮਾਰਨ ਦੀ ਦਰਖਾਸਤ ਆਈ ਹੈ ਜਿਸ ਨੂੰ ਸਾਈਬਰ ਸੈੱਲ ਕੋਲ ਭੇਜ ਦਿੱਤਾ ਜਾਵੇਗਾ ਤੇ ਉਹਨਾਂ ਨੇ ਆਮ ਜਨਤਾ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਤਰ੍ਹਾਂ ਦੇ ਫਰਾਡ ਫੋਨਾਂ ਵਾਲਿਆਂ ਤੋਂ ਸਾਵਧਾਨ ਰਹਿਣ। ਪਿੰਡ ਮੇਰਾ ਫੇਲ ਹੋ ਗਿਆ ਤੇ ਕੱਲ੍ਹ ਮੈਨੂੰ ਕਿਸੇ ਦੀ ਕਾਲ ਆਈ ਸੀ, ਉਹ ਕਹਿੰਦੇ ਤੁਸੀਂ ਤੁਹਾਨੂੰ ਮੈਂ ਕੋਈ ਜਾਣਕਾਰੀ ਦੇਣਾ ਚਾਹੁੰਦਾ, ਮੈਂ ਬੰਬੇ ਬ੍ਰਾਂਚ ਤੋਂ ਬੋਲ ਰਿਹਾ RK ਗੁਪਤਾ। ਮੈਂ ਜੈ ਸਰ ਠੀਕ ਆ, ਕਹਿੰਦੇ ਵੀ ਤੁਹਾਡਾ ATM ਕਾਰਡ ਜਿਹੜਾ ਬਲੌਕ ਹੋਣ ਵਾਲਾ ਵਾ, ਨਾ ਤੁਹਾਡਾ ਆਧਾਰ ਕਾਰਡ ਲੱਗਾ ਨਾਲ, ਨਾ ਦੂਜਾ ਲੱਗਾ ਵਾ ਪੈਨ ਕਾਰਡ। ਅਤੇ ਮੈਂ ਜੈ ਸਰ ਠੀਕ ਆ, ਅਤੇ ਕਹਿੰਦੇ ਵੀ ਆਪਣਾ ATM ਕਾਰਡ ਦਾ ਜੋ ਵੀ ਨੰਬਰ ਆ ਉਹ ਮੈਨੂੰ ਦੇ ਦਿਓ ਅਤੇ ਮੈਂ ਤੁਹਾਡਾ ATM ਕਾਰਡ 2-4 ਦਿਨ ਦੇ ਵਿੱਚ ਤੁਹਾਡੇ ਘਰ ਭੇਜ ਦੂੰਗਾ। ਮੈਂ ਸਰ ਇਸ ਗੱਲ ਦੇ ਵਿੱਚ ਫਰੋਡ ਦੇ ਵਿੱਚ ਆ ਗਿਆ ਸਰ, ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਕਿ ਮੇਰੇ ਨਾਲ ਫਰੋਡ ਹੋਣਾ ਵਾ, ਪਰ ਸਰ ਮੈਂ ਅੱਜ ਜਦੋਂ ਚੈੱਕ SBI ਬੈਂਕ ਦੇ ਵਿੱਚ ਚੈੱਕ ਕੀਤਾ ਤਾਂ ਸਰ ਮੇਰਾ 70,000 ਰੁਪਿਆ ਬੈਂਕ ਦੇ ਵਿੱਚ, ਤਾਂ 35,000 ਰੁਪਇਆ ਸਰ ਰਹਿ ਗਿਆ। ਅਤੇ ਮੈਂ ਸਾਰੀ ਜਨਤਾ ਨੂੰ ਸੁਚੇਤ ਕਰਨਾ ਇਹੋ ਚਾਹੂੰਗਾ ਕਿ ਜੋ ਵੀ ਭੈਣ ਭਰਾ ਜਿੰਨੇ ਵੀ ਸਰ ਮੇਰੇ ਵੀਰ ਭਰਾ ਸੁਣਦੇ, ਕਿ ਸਾਰਿਆਂ ਨੂੰ ਇਹੋ ਬੇਨਤੀ ਆ ਕਿ ਇਹਨਾਂ ਫਰੋਡ ਦੇ ਵਿੱਚੋਂ ਬਚੋ, ਕਿ ਜੇ ਵੀ ਕਿਸੇ ਦਾ ਵੀ ਫੋਨ ਆਵੇ ਉਹ ਫੋਨ ਸੁਣਨ ਦੀ ਕੋਸ਼ਿਸ਼ ਨਾ ਕਰੋ। ਸਾਰਿਆਂ ਨੂੰ ਸੁਚੇਤ ਕਰੂੰਗਾ ਕਿ ਆਉਣ ਵਾਲਾ ਸਮਾਂ ਵੇਖੋ, ਠੱਗੀਆਂ ਠੋਰੀਆਂ ਬਹੁਤ ਚੱਲ ਰਹੀਆਂ ਨੇ, ਜੇ ਕੋਈ ਤੁਹਾਡਾ ATM ਕਾਰਡ ਬਣਨ ਵਾਲਾ ਵੀ ਆ ਤੁਸੀਂ ਬੈਂਕ ਨਾਲ ਜਾ ਕੇ ਸੰਪਰਕ ਕਰ ਸਕਦੇ ਜੋ, ਅਤੇ ਮੇਰੇ ਇਸ ਕਰਕੇ ਮੇਰੇ ਨਾਲ ਵੀ 35,000 ਦੀ ਠੱਗੀ ਹੋਈ ਆ, ਅਤੇ ਸਾਰਿਆਂ ਨੂੰ ਇਹੋ ਬੇਨਤੀ ਆ ਕਿ ਭਾਈ ਇਹਨਾਂ ਠੱਗੀਆਂ ਨੂੰ ਬਚੋ। ਸਰ ਮੈਂ ਬੈਂਕ ਵਿੱਚ ਗਿਆ ਸੀ, ਕਿਸੇ ਮੁਲਾਜ਼ਮ ਨਾਲ ਗੱਲ ਕੀਤੀ ਸੀ, ਉਹਨਾਂ ਮੈਨੂੰ ਆਖਿਆ ਸੀ ਤੁਸੀਂ ਜਾ ਕੇ ਥਾਣੇ ਵਿੱਚ ਰਿਪੋਰਟ ਦਿਓ, ਅਤੇ ਮੈਂ ਹੁਣ ਮੈਂ ਜੀ ਰਿਪੋਰਟ ਦੇਣ ਵਾਸਤੇ ਆਇਆ ਵਾਂ ਥਾਣੇ ਦੇ ਵਿੱਚ, ਹੋ ਸਕਦਾ ਮੇਰਾ ਮਸਲਾ ਹੱਲ ਕਰਨਗੇ। ਜਿੱਥੋਂ ਤੱਕ ਮੇਰੀ ਸੋਚ ਆ, ਮੇਰਾ ਜਿਹੜਾ ਮਸਲਾ ਹੱਲ ਜ਼ਰੂਰ ਕਰਨਗੇ ਅਤੇ ਮੇਰੀ ਸੁਣਨਗੇ ਗੱਲ, ਕਿਉਂਕਿ ਆਉਣ ਵਾਲੇ ਸਮੇਂ 'ਚ ਹੋਰ ਕਿਸੇ ਨਾਲ ਠੱਗੀ ਨਾ ਹੋ ਸਕੇ। ਨਾਂ ਦੇ ਵਿਅਕਤੀ ਦਾ SBI ਦੇ ਵਿੱਚ ਅਕਾਊਂਟ ਸੀ, ਉਹਨੂੰ ਕਿਸੇ ਅਨਨੋਨ ਪਰਸਨ ਨੇ ਰਿੰਗ ਕੀਤੀ ਕਿ ਤੁਹਾਡਾ ਜਿਹੜਾ ATM ਉਹ ਬੰਦ ਹੋ ਰਿਹਾ, ਜਲਦੀ ਆਪਣਾ ਅਕਾਊਂਟ ਨੰਬਰ ਦੱਸੋ। ਉਹਦੇ ਤੋਂ ਧੋਖੇ ਨਾਲ ਅਕਾਊਂਟ ਨੰਬਰ ਲੈ ਕੇ ਉਹਦਾ 35,000 ਰੁਪਇਆ ਉਹਦੇ ਵਿੱਚ ਉਹਨਾਂ ਨੇ ਕਢਵਾ ਲਿਆ। ਕਢਾਉਣ ਤੋਂ ਬਾਅਦ ਇੱਕਦਮ ਉਹਦਾ ਨੰਬਰ ਬੰਦ ਹੋ ਗਿਆ, ਉਹਨੇ ਇੰਗੇਜ ਤੋਂ ਐਪਲੀਕੇਸ਼ਨ ਉਹਨੇ ਦੇ ਦਿੱਤੀ ਹੈ ਥਾਣੇ, ਉਹਨੇ ਇੰਗੇਜ ਕਰ ਦਿੱਤੀ। ਸਰ ਕੀ ਸੁਚੇਤ ਕਰਨਾ ਚਾਹੁੰਦੇ ਜਿਵੇਂ ਲੋਕ ਇਸ ਤਰ੍ਹਾਂ ਨੰਬਰ ਦੇ ਦਿੰਦੇ ਨੇ? ਵੈਸੇ ਤਾਂ ਲੋਕਾਂ ਨੂੰ ਇਹ ਆਲਰੇਡੀ ਇਸ ਤਰ੍ਹਾਂ ਦੀ ਠੱਗੀ ਪਹਿਲਾਂ ਤੋਂ ਕਾਫੀ ਚੱਲ ਰਹੀ ਹੈ, ਲੋਕ ਅਨਨੋਨ ਪਰਸਨ ਜਿਹੜੇ ਹੈ ਕਿਤੇ ਦੂਰ ਦੁਰਾਡੇ ਤੋਂ ਉਹਨਾਂ ਦੇ ਨੰਬਰ ਪੁੱਛ ਕੇ ਪੈਸੇ ਕਢਾ ਲੈਂਦੇ। ਵੈਸੇ ਤਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ, ਆਲਰੇਡੀ ਇਹ ਕਈ ਤਾਂ ਵਾਰੀ ਇੱਦਾਂ ਦੀਆਂ ਕੰਪਲੇਂਟਾਂ ਆ ਚੁੱਕੀਆਂ, ਪਰ ਫਿਰ ਵੀ ਲੋਕ ਮੈਂ ਧੋਖਾ ਖਾ ਜਾਂਦੇ ਆ, ਬੜੀ ਮਾੜੀ ਗੱਲ ਹੈ। ਪਰ ਸਰ ਅੱਜ ਤੱਕ ਕੋਈ ਇਹਨਾਂ ਵਿੱਚ ਕੋਈ ਬੰਦੇ ਦੀ ਫੜ ਹੋ ਸਕੀ ਆ? ਇਹ ਐਕਚੁਲੀ ਅਦਰ ਸਟੇਟ ਤੋਂ ਹੁੰਦੇ ਆ, ਇੱਧਰੋਂ ਨਹੀਂ ਹੈ, ਬਾਕੀ ਆਪਾਂ ਸਾਈਬਰ ਕ੍ਰਾਈਮ ਨੂੰ ਉਹ ਨੰਬਰ ਦੇ ਦਿੱਤਾ, ਉਹ ਡਿਟੈਕਟ ਕਰ ਰਹੇ।